ਕਚਰਾ ਮਸਾਲਾ ਇੱਕ ਪਾਸੇ ਕੱਢ ਕੇ ਆ ਭੋਗਾ ਪ੍ਰਸ਼ਾਦ ਨੈੱਟ 'ਤੇ ਪਾਉਂਦੇ ਹਾਂ। ਚੱਲ ਬਾਈ ਜੀ, ਆਹ ਇੱਕ ਸਾਨੂੰ ਚਿੱਠੀ ਆਈ ਹੈ ਡਾਕ ਰਾਹੀਂ, ਡਾਕੀਆ ਫੜਾਕੀ ਕੇ ਘਰੇ ਆ ਕੇ ਉਹਦੇ ਵਿੱਚ ਆ ਮੇਵਾ ਆਇਆ, ਮੇਵੇ ਦੇ ਵਿੱਚ ਕਾਜੂ ਬਦਾਮ ਦਾਖਾਂ ਜਿੰਨਾ ਆਪਣਾ ਖੰਡ ਪਾਟ ਦੀ ਸਮੱਗਰੀ ਹੁੰਦੀ ਆ, ਬਾਪੂ ਨੂੰ ਆਪਾਂ ਕਹਿ ਦਿੰਦੇ ਬਾਬੇ ਨੇ ਪ੍ਰਸ਼ਾਦ ਦਿੱਤਾ, ਉਹ ਚੀਜ਼ ਸਾਡੇ ਕੋਲ ਡਾਕੀ ਆਇਆ। ਇਹਦੇ ਵਿੱਚ ਕਟਾਰਾ ਸਪਰੇਅ ਵੀ ਰਲੀ ਹੈ, ਥੋੜ੍ਹੀ ਜਿਹੀ ਖਾ ਕੇ ਵੀ ਦੇਖੀ ਹੈ, ਦੋ ਚਾਰ ਮੁੰਡੇ ਨੇ ਹੋਰ ਵੀ ਖਾਧਾ। ਇਹਦੇ ਉੱਤੇ ਸਾਰਾ ਡਰੈਸ ਹੈ ਅਤੇ ਇਹਦੇ ਉੱਤੇ ਬਾਈ ਟਿਕਟਾਂ ਲੱਗੀਆਂ ਨੇ, ਆਹ ਇਹਦੇ ਉੱਤੇ ਕੱਚਾ ਨਾਂ ਸਾਡਾ, ਜਿਵੇਂ ਮੈਨੂੰ ਪਿੰਡ 'ਚ ਕਾਲਾ ਕਹਿੰਦੇ ਨੇ। ਇਹ ਕਿਰਪਾ ਕਰਕੇ ਬੇਨਤੀ ਹੈ ਵੀ ਕਿਸੇ ਨੂੰ ਵੀ ਕਿਸੇ ਵੀ ਪਿੰਡ ਜਾਂਦੀ ਹੈ, ਇਕੱਲਾ ਮੇਰੇ ਪਿੰਡ ਇਹ 15-16 ਜਣੇ ਨੂੰ ਡਾਕ ਰਾਹੀਂ ਆਈ ਹੈ, ਸੇਵਾਦਾਰਾਂ ਨੂੰ, ਸੇਵਾਦਾਰਾਂ ਨੂੰ ਇਹ ਮੈਂ ਬੇਨਤੀ ਕਰਦਾ, ਕਿਸੇ ਹੋਰ ਪਿੰਡ ਗਈ ਹੋਵੇ ਭੁੱਲ ਕੇ ਵੀਰ ਜੀ ਖਾਣੀ ਨਹੀਂ, ਇਹਦੇ ਵਿੱਚ ਸਪਰੇਅ ਹੈ, ਆਪਣਾ ਨੁਕਸਾਨ ਹੋ ਜਾਂਦਾ ਹੈ, ਕਿਸੇ ਨੇ ਮਾਹੌਲ ਖਰਾਬ ਕਰਨ ਦੀ ਬਹਿਬਤ ਕੀਤੀ ਹੈ। ਸਾਡੀ ਹੱਥ ਬੰਨ ਕੇ ਹੀ ਬੇਨਤੀ ਹੈ ਵੀ ਉਹਨੂੰ ਪਿੰਡ ਦੇ ਸਰਪੰਚ ਕੋਲ ਜਾਂ ਆਪਣਾ ਕੋਈ ਅਧਿਕਾਰੀ ਹੈ, DSP SSP ਹੈ, ਤਹਿਸੀਲਦਾਰ ਹੈ, ਕੋਈ ਵੀ ਆਪਣਾ ਅਧਿਕਾਰੀ ਹੈ ਜ਼ਿਲ੍ਹੇ ਦਾ, ਉਹਦੇ ਕੋਲ ਪੇਸ਼ ਕਰੋ, ਸਭ ਤੋਂ ਪਹਿਲਾਂ ਸਰਪੰਚ ਸਾਹਿਬ ਕੋਲ। ਸਾਡੀ ਹੱਥ ਬੰਨ ਕੇ ਬੇਨਤੀ ਹੈ ਵੀ ਇਹ ਕੋਈ ਪ੍ਰਸ਼ਾਦ ਦੇ ਤੌਰ 'ਤੇ ਡਾਕੀਆ ਸਿੰਘ ਘਰੇ ਫੜਾ ਜੇ, ਬੱਚੇ ਹੁਣ ਕੋਈ ਜਵਾਕ ਖਾ ਕੇ ਨੁਕਸਾਨ ਨਾ ਹੋ ਜੇ। ਸਾਡੇ ਪਿੰਡ ਦਾ ਡਾਕੀਆ ਚੰਗਾ ਸੀ, ਜਿਹਨੇ ਆ ਕੇ ਪਹਿਲੀ ਦੱਸਤਾ ਵੀ ਇਹਦੇ ਵਿੱਚ ਭਾਈ ਕਾਲਾ ਸਿੰਘ ਸਪਰੇਅ ਰਲੀ ਹੈ, ਇਹਨੂੰ ਖਾਈ ਨਾ, ਮੇਰੀ ਡਿਊਟੀ ਹੈ ਫੜਾਉਣੀ। ਹੱਥ ਬੰਨ ਕੇ ਇਹ ਤੋਂ ਬਚੋ ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।